ਇਹ ਦੋ ਖਿਡਾਰੀ ਜਿਹੜੇ ਇਹ ਹੁਣ ਮਨੋਰ ਦੇ ਵਿੱਚ ਦੋ ਸਾਲ ਖੇਡਣਗੇ ਕੱਪੜ, ਇੱਕ ਪਾਸੇ ਟੀਮ ਜਿਹੜੀ ਖੇਡਦੀ ਹੈ ਮੇਰੇ ਵੀਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਅੰਡਰ ਦੇ ਲੈਵਲ ਜੇ ਕਿਸੇ ਟੀਮ ਨੇ ਜਿੱਤਿਆ ਉਹ ਮੀਰਪੁਰ, ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੇ ਇਹਨਾਂ ਮੈਚ ਉੱਧਰ ਕਹਿੰਦੇ ਸਾਡਾ ਮੱਲ ਯਾਰ ਵੀ ਪੁੱਜਿਆ ਹੋਇਆ ਜਦ ਤੱਕ ਰੱਖਣ ਵਾਲਾ ਪਹਿਲੀ ਵਾਰ ਪਹਿਲੀ ਵਾਰ ਤੇ ਰਣ ਵੇਖੋਗੇ ਚਾਰ ਦਿਨਾਂ ਦੇ ਹੋ ਗਏ ਨਿੰਦਰ ਆ ਜੀਰਾ ਬਜੀ ਧਰਤੀ ਦਾ, ਪਰ ਸਾਹਮਣੇ ਵੇਖੋਗੇ ਇਹ ਦਾਨਿਆਂ ਦੇ ਕਹਿੰਦੇ ਆਪਣਾ ਮੇਰੇ ਵੀਰੋ ਦੁਨੀਆਂ ਦਾ ਸੁਪਰ ਡੁਪਰ ਸਟਾਰ ਦੁਨੀਆਂ ਦਾ ਮਹਾਨ ਬਣ ਬੈਠਾ ਹੈ, ਅੱਜ ਝਰੀਰ ਦੀ ਧਰਤੀ ਹੈ, ਖੱਡਾ ਪ੍ਰਧਾਨ ਜੀ ਖੜਕਿਆ ਪਿਆ ਨਜ਼ਾਰੇ ਜਾਈ ਜਾਂਦੇ ਸਰਦਾਰ ਗੁਰਵਿੰਦਰ ਸਿੰਘ ਬੈਠੇ ਹੈ ਨੰਬਰਦਾਰ ਸਾਹਿਬ ਸੀਗਾ
ਕੋਈ ਦੱਸ ਤਾਂ ਦਿਆ ਕਰੋ, ਸੈਕਿੰਡ ਸ਼ੱਕਾ ਨਹੀਂ ਖਾਧਾ ਇੱਕ ਯਾਰ ਤਾਰੀ ਵਾਲਾ ਯੋਗਾ ਬਾਟੀ ਡਾਕ
ਚਾਂਦੀ ਦੀ ਚੈਨ ਜੇ ਨਹੀਂ ਬਣਦੇ ਫਿਰਦਾ ਚਾਂਦੀ ਦੀ ਚੈਨ ਜਿਹੜੀ ਪਾਈ ਜਾਵੇਗੀ ਮੈਂ ਰਵੀ ਰਹੋਣੀ ਮੈਂ ਰਵੀ ਚਾਰ ਛੱਕੇ ਮਾਰਦੇ ਤਾਵੀ ਚਾਂਦੀ ਦੀ ਚੈਨ ਜੇ ਪਹਿਲੀ ਮਾਰਦੇ ਵਿਗਦਾਗੀ ਤਾਵੀ ਚਾਂਦੀ ਦੀ ਚੈਨ ਰਵੀ ਗੋਲਡੀ ਅੱਜ ਤੈਨੂੰ ਦੇਖ ਕੇ ਉਹ ਟਾਈਮ ਜਾਣ ਆ ਗਿਆ 57 ਕਿਲੋ ਜਦੋਂ ਗੋਲਡੀ ਅੜਕੇ ਜਾ ਮਰਦੇ ਕਈ ਟੀਮਾਂ ਗੁਰਵਿੰਦਰ ਬਾਈ ਕੱਪੜੇ ਪਾ ਕੇ ਭੱਜ ਜਾਂਦੀਆਂ ਸੀਗੀਆਂ ਵੀ ਇੱਥੇ ਝੜੀ ਵਾਲੇ ਆ ਗਏ ਆਪਾਂ ਨਹੀਂ ਖੇਡਦੇ ਉਹ ਵੀ ਸਮਾਂ ਹੁੰਦਾ ਵੀ ਕਦੇ ਉੱਤੇ ਕਦੇ ਥੱਲੇ ਕਦੇ ਪੂਰੀ ਬੱਲੇ ਬੱਲੇ ਕਦੇ ਤਾਂ ਸੁਣਾਦੇ ਸਾਥੋਂ ਜਾਂਦੇ ਨੋਟੀਆਂ ਕਦੇ ਕੱਖੋਂ ਹੌਲੇ ਨਾਲ ਕਮਾਈਆਂ ਕੀਤਾ ਜਾਵੇ ਤਾੜੀ ਵਾਲੇ ਜੋ ਬੱਲੇ ਹੋਏ ਮਿਆਲਿਆ ਦੇਖ ਹੋ ਨਾ ਬੀਤੇ ਮੁਲਖੋ ਸੁਖਾਰੀ ਮੈਂ ਤੇਰਾ ਲੋਕੋ ਸੱਚੀ ਗੱਲ ਬਈ ਮੁੰਡਿਆ ਛੱਡ ਨਸ਼ਿਆਂ ਨਾਲ ਖੇੜਾ ਆ ਜਾ ਤੂੰ ਖੇਡਾਂ ਵੱਲ ਬਈ ਆ ਜਾ ਤੂੰ ਖੇਡਾਂ ਵੱਲ ਵੀ ਛੱਡ ਨਸ਼ਿਆਂ ਦਾ ਖੇੜਾ ਆਪਣੀ
ਰਾਸ਼ੀ ਦੇ ਕੇ ਦੋ ਸਤਾਈ ਬਣ ਗਏ ਤਿੰਨ ਓਵਰਾਂ ਦੀ ਸਮਾਪਤ ਸਤਾਈ ਬਣ ਗਏ ਮੇਰੇ ਵੀਰੋ ਜਲਦੀ ਫੌਜੀ ਸਾਹਿਬ ਇੱਥੇ ਆਏ ਜਿੰਨਾ ਵੱਲੋਂ ਕਹਿੰਦੇ 1100 ਦੇ ਵੱਡੇ ਮਾਨ ਜਿਹੜੇ ਸਨਮਾਨ ਭੁੱਲਦੇ ਹੋਏ ਹੈ ਉਧਰ ਨਾਲ ਕਹਿੰਦੇ ਤੇਰੀ ਸਾਹ ਕੁਰਫਣਾ ਜੀਰ ਵਿਸ਼ੇਸ਼ ਤੌਰ ਤੇ ਗੁੱਜਿਆ ਹੋਇਆ ਹੈ ਲੈ ਵੀ ਡਾਂਗੇ ਵਿੱਚ ਹਰ ਇੱਕ ਸ਼ਬਦਾਂ ਇੱਕ ਸੌਂਦਾ ਹੈ 29 29 ਬਣ ਗਏ 29 ਗੋਲੀ ਦੇ ਨਾਲ ਗੋਲੀ ਟੁੱਟੀ ਪਰ ਨਾ ਟੁੱਟੀ ਉਹਦੀਆਂ ਵੀ ਜਾਨਾਂ ਲੈ ਗਏ ਹਨ ਇੱਕ ਮਨਜੀਤ ਪਿੱਤਾ ਮੈਂ ਸਾਡੇ ਪਿੰਡਾਂ ਦਾ ਉਹ ਵੀ ਬਹੁਤ ਖੇਡਿਆ ਇਸ ਸਮੇਂ ਸਮੇਂ ਦੀ ਗੱਲ ਲੋਕੀ ਕਹਿੰਦੇ ਨਾਂ ਬਹੁਤ ਲਈ ਜਾਂਦਾ ਹੈ ਪਰ ਗਵਿੰਦਰ ਬਾਈ ਪਤਾ ਕੀ ਹੈ ਨਵੇਂ ਮੁੰਡਿਆਂ ਨੂੰ ਪਤਾ ਹੀ ਕੁਝ ਨਹੀਂ ਹੈਗਾ ਜਿਹਨਾਂ ਨੇ ਖੇਡਾਂ ਵੇਖਿਆ ਹੋਵੇ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਇਹ ਬਹੁਤ ਮੁੰਡੇ ਜਿਹੜੇ ਪੰਜਵੀਂ ਕਬੱਡੀ ਝਨੀਤ ਦੀ ਖੇਡੇ ਆ ਜਿਹਨਾਂ ਨੇ ਨਾਂ ਬਣਾਇਆ ਕੋਈ ਸੱਟ ਮਾਰ ਗਈ ਬੱਲੇ ਉਹ ਰਾਣਿਆ ਬੰਦਾ ਫੇਰ ਚੱਲਿਆ ਨੌਰ ਮੇਰੇ ਵੀਰੋ ਕਹਾਣੀਆਂ ਖਤਮ ਨਹੀਂ ਹੁੰਦੀਆਂ ਮੇਰੇ ਵੀਰੋ ਜ਼ਿੰਦਗੀ ਚੱਲਦੀ ਰਹਿੰਦੀ ਹੈ ਉਹ ਬਾਤੇ ਨੌਟ ਜ਼ਿੰਦਗੀ ਦਾ ਨੋਟ ਰਹੀ ਟੁੱਟੀ ਦਾ ਨਹੀਂ ਹੁੰਦਾ ਚੱਲਦੇ ਰਹਿਣਾ ਜ਼ਿੰਦਗੀ ਆ ਕਪਲ ਐਵੇਂ ਟੁੱਟੀ ਦਾ ਨਹੀਂ ਹੁੰਦਾ ਬਸ ਬੱਚਿਆਂ ਨੂੰ ਕਹਿ ਬਾਲਾਂ ਦਾ ਚੱਕ ਟਾਉਣੀਆਂ ਨਹੀਂ ਹੈਗੀਆਂ ਜੇ ਕੋਈ ਬੱਚਾ ਗਰਾਊਂਡ ਚ ਗਿਆ ਬਾਈ ਸਾਰੇ ਆਪਣੇ ਸਬੰਧ ਦੀ ਆਪ ਜ਼ਿੰਮੇਵਾਰ ਹੈ ਲੈ ਵੀ ਦਾਨੇ ਵਾਲੀਆਂ ਹੋਰ ਤਕੜਾ
ਰੇਸ਼ਮੀ ਦਾ ਰਾਜਾ ਨਾਲ ਬਾਈ ਦਾ ਕਿੰਨਾ ਰਣ ਕਿੰਨੇ ਹੋ ਗਏ 48 ਰਾਜਾ ਸੋਹਣੇ ਆ ਰਹੇ 48 ਬਿਰਸਾ ਬਾਈ ਆ ਪ੍ਰਿੰਸ ਬਾਈ ਆ ਕੁਲਵਿੰਦਰ ਬਾਈ ਆ ਮੱਲ ਬਾਈ ਆ ਭਿੰਦੀ ਆ ਉਹ ਜਾਂਦਾ ਰਵੀ ਇਹ ਕਹਿ ਰਹੀ ਤੇਰੇ ਲੈਣ ਕੀ ਸੁਣਾ ਦੇ ਮੇਰੀ ਤਾਂ ਮਾਸੀ ਦਾ ਮੁੰਡਾ ਪਹਿਲਾਂ ਮੇਰਾ ਤਾਂ ਚਾਚੇ ਦਾ ਮੁੰਡਾ ਪਹਿਲਾਂ ਸਾਡੇ ਤਾਂ ਘਰਾਂ ਚੋਂ ਪਹਿਲਾਂ ਕਿਉਂਕਿ ਪਹਿਲੇ ਹਰ ਕੋਈ ਇਹੀ ਕਹਿੰਦਾ ਹਰ ਕੋਈ ਇਹੀ ਕਹਿੰਦਾ ਜਿਹਨੇ ਜਿਹਨੇ ਬਿੰਦੇ ਦਾ ਗਾਣਾ ਸੁਣਿਆ ਜਿਹਨੂੰ ਵਧੀਆ ਲੱਗਿਆ ਇਹ ਕਹਿ ਬਿੰਦੇ ਦੇ ਨਾਂ ਤੇ ਤਾੜੀਆਂ ਮਾਰ ਦੋ ਮੇਰੇ ਵੀਰੋ ਮੁੰਡੇ ਨੇ ਸਿਰਾ ਕਰਤਾ ਜਿਹੜੇ ਕਹਿੰਦੇ ਸੀ ਅਸੀਂ ਜਾਣਦੇ ਨੀ ਉਹ ਕਹਿੰਦੇ ਸਾਡੇ ਤੇ ਘਰਾਂ ਚੋਂ ਪਹਿਲਾਂ ਸਾਡੇ ਤੇ ਕਪੜ ਘਰਾਂ ਚੋਂ ਪਹਿਲਾਂ ਰਿਕ ਕਰਦੇ ਗੱਲ ਸੁਣੇ ਕਿੰਨੇ ਹੋਏ 45 ਸਹੀ ਹੈ ਚਾਰ ਜਿਉਂਦਾ ਰਹੇ ਜਿਉਂਦਾ ਲਾਡੀ ਤਲਵੜਾ ਕਿੱਥੇ ਬਈ ਇੱਥੇ ਟੂਰਨਾਮੈਂਟ ਦਾ ਇੱਕ ਸ੍ਰੀ ਦੇਣ ਲੱਗਿਆ ਸੀ ਉਹ ਪਲੇਅਰ ਨੂੰ ਘਰੇ ਮਜ਼ਬੂਰੀ ਉਹਦੇ ਮਾਤਾ ਜੀ ਥੋੜੇ ਬਿਮਾਰ ਹੈ ਜਿਹੜੀ ਫਾਇਰ ਰਹੀ ਸੀ ਉਹ ਕਨਫਰਮ ਹੋ ਚੁੱਕੀ ਹੈ ਲਾਡੀ ਤਲਵਾੜਾ ਬਈ ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ ਇਹ ਸਾਈਕਲ ਜਿਹੜਾ ਤਲਵਾੜੇ ਤੱਕ ਚਲਾ ਕੇ ਲੈ ਕੇ ਜਾਣਾ ਪੈਣਾ ਲਾਡੀ ਤਲਵਾੜਾ ਇੱਥੇ ਟੂਰਨਾਮੈਂਟ ਲਈ ਹਰ ਆਪਣੇ ਸੀਰੀ ਜਾ ਬਈ ਆ ਜਾਓ ਫਿਰ ਸੇ ਪ੍ਰਿੰਸ ਆ ਜਾਓ ਬਈ ਬਈ ਸਾਰੇ ਜਿਹੜੇ ਹੋ ਹਾਸਲ ਕਿਸੇ ਦੇ ਜਗਸੀਰ ਕਿੱਥੇ ਜਗਸੀਰ ਹਰਸ਼ ਕਿੱਥੇ ਆਪਣਾ ਸਾਡੇ
ਸਾਡੇ ਲਾਣੇ ਜਿਉਣੇ ਸੁੱਚਿਆਂ ਦੇ ਸਾਡੇ ਮਿਰਜੇ ਮਿਰਜੇ ਚਾਹੁੰਦੇ ਨਹੀਂ ਕਿੰਨੇ ਮਰ ਗਏ ਕਿੰਨੇ ਉਮਰ ਗਏ ਚਾਰ ਭਾਈ ਕਮੇਟੀ ਵਾਲਿਓ ਜਗਸੀਰ ਉਹ ਜਗਸੀਰ ਕੱਪ ਲੈ ਤੂੰ ਰੱਖਣੀ ਬਸ ਬਾਈ ਜੀਰੋ ਜੀਰੋ ਲਾਡੀ ਤਲਵਾੜੇ ਦੀ ਪੈਂਟਿੰਗ ਵਧੀਆ ਲੱਗੀ ਇੱਕ ਤਾੜੀ ਮਾਰੋ ਯਾਰ ਮੁੰਡੇ ਦੇ ਨਾਲ ਜਿਵੇਂ ਲਾਡੀ ਸਾਈਕਲ ਜਿੱਤ ਗਿਆ ਮੋਟਰਸਾਈਕਲ ਵੀ ਜਿੱਤ ਜਾਣਾ ਆਸਟ੍ਰੇਲੀਆ ਗਿਆਰਾਂ ਸੌ ਆਵਾਂ ਤੋਂ ਗੂਗਲ ਪੇ ਕਰ ਠੀਕ ਹੈ ਦਾਣੇ ਵਾਲੀ ਉਹ ਜ਼ਿੰਮੇਵਾਰੀ ਜਿੰਨਾ ਦੀ ਤੁਹਾਡੀ ਹੈ ਉਹ ਤੁਸੀਂ ਮੈਂ ਕਿੱਥੇ ਜਿਹੜੇ ਦਵਾਉਣੇ ਆ ਠੀਕ ਹੈ ਮੈਮ ਇਹ ਸਾਡਾ ਕਹਿੰਦੇ ਲਾਡੀ ਤਲਵਾੜਾ ਉਹ ਕਹਿੰਦੇ ਨਾ ਕਮਰੇ ਤੋਂ ਝੁਕਾਤਾ ਥੋੜਾ ਨੂੰ ਪਾਰਸ ਬਣਾਤਾ ਚੱਕ ਮਿੱਟੀ ਵਿੱਚੋਂ ਰੋੜਾਂ ਨੂੰ ਮੜੀਆਂ ਦਾ ਪੀਣਾ ਚੱਕ ਮਹਿਲਾਂ ਵਿੱਚ ਧਰਤਾ ਧਨਵਾਦ ਦਾਤੇ ਤੂੰ ਇੰਨੇ ਜੋਗਾ ਕਰਦਾ ਸਾਡਾ ਨੀ ਹੋਇਆ ਜਿੰਦਰਾ ਹੁੰਦਾ ਉਹ ਕਿਸੇ ਦਾ ਨੀ ਇਹ ਵੀ ਗੱਲ ਯਾਦ ਰੱਖੀ ਇੱਕ ਤਾੜੀ ਲਾਟੀ ਦੇ ਜ਼ੋਰਦਾਰ ਮੇਰੇ ਵੀਰ ਮੇਰੀ ਪੁੱਤ ਮੁਬਾਰਕਬਾਦ ਹੈ ਦੂਜਾ ਸਾਈਕਲ ਜ਼ਿੰਦਗੀ ਦਾ ਜਿੱਤੇ ਜਦੋਂ ਥੋਂਗਲਾ ਕੱਢਣ ਲੱਗ ਜਾਣਾ ਫਿਰ ਬੰਦੇ ਸਾਹਮਣੇ ਆਉਂਦੇ ਵੀ ਡਾਉਣ ਫਾਲ ਆ ਗਿਆ ਬੰਦੇ ਦਾ ਜੇ ਮਿਲਣ ਤੇ ਜੱਫੀ ਪਾ ਕੇ ਮਿਲੋ ਨਹੀਂ ਦੂਰੀ ਕਹਿੰਦੇ ਬਾਈ ਠੀਕ ਆ ਸਤਿ ਸ੍ਰੀ ਅਕਾਲ ਪਰ ਸਾਹਮਣੇ ਕਹਿੰਦੇ ਮੁੰਡਾ ਕਮਾਲ
ਸਮਾਰ ਕਰੀ ਜਾਂਦਾ ਮੇਰੇ ਵੀਰੋ, ਸਮਾਰ ਕਹਿੰਦੇ ਵਧੀਆ ਪਿਆ, ਗੱਲ ਟਿਕਾਣੇ ਲੱਗੀ ਪਈ ਹੈ, ਜੋੜਾ ਕਹਿੰਦੇ ਫੇਰ ਬਾਹਰ ਪਾਉਣ ਲਈ ਅੱਗੇ ਵੱਲ ਵੱਧ ਰਹੇ ਮੇਰੇ ਵੀਰੋ, ਤੇ ਸਾਹਮਣੇ ਵੇਖਾਂਗੇ ਮੁੰਡਾ ਇਸ ਸਮੇਂ ਤਿਆਰ ਹੈ ਵੀ ਮੁੜ ਤੋਂ ਮੁੜ ਕੀ ਹੋ ਗਿਆ, ਵੇਖੋ ਜੋਰ ਚੋਪਰਾ ਦਾ ਕੰਡਾ ਵੀ ਨੀ ਚੁੱਭਦਾ ਵੇ, ਜਿਸਮ ਕਠੋਰ ਚੋਪਰਾ ਦਾ ਚੜੀ ਜਵਾਨੀ ਗਰਮ ਫੋਨ ਲਲਕਾਰੇ ਤਾਂ ਵੱਜਦੇ ਹੁੰਦੇ
ਸੁਣਿਆ ਸੁਣਿਆ ਸਾਈਆਂ ਜੀ ਸਾਧੂ ਜਗ ਤੋਂ ਕਦੇ ਨਾ ਜਾਂਦੇ, ਇਹ ਬਟਾਉਂਦੇ ਚੋਲਾ ਨੇ ਰਹਿੰਦੇ ਜਗਤ ਭੁਲੇਖਾ ਪਾਉਂਦੇ। ਮੈਂ ਸੁਣਿਆ ਸਾਈਆਂ ਜੀ ਸਾਧੂ ਜਿਹੜਾ ਦਰਸ਼ ਵੀ ਦੋਵੇਂ ਹੱਥਾਂ ਨਾਲ ਕੈਚ ਬਾਉਂਡਰੀ ਤੋਂ ਉਹਦਾ ਵੀ ਪ੍ਰੈਸ ਹੈ ਮੇਰੇ ਵੀਰੋ, ਉਹਦਾ ਵੀ ਪ੍ਰੈਸ ਹੈ ਮੇਰੇ ਵੀਰੋ, ਉਧਰ ਏਕਮ ਜੋਤ ਸਾਡਾ ਜਿਹੜੀ ਦਾ ਪੁੱਤਰ ਉਹ ਵੀ ਵਿਸ਼ੇ ਤੌਰ ਤੇ ਆਇਆ ਹੈ। ਬਹੁਤ ਬਹੁਤ ਧੰਨਵਾਦ ਹੈ ਕਿ ਪੁੱਤਰ ਮਿਸ਼ਰਨ ਦੇਵੇ ਧੀਆਂ ਰੱਬ ਹਾਂ ਸਭ ਨੂੰ ਦੇਵੇ, ਧੀਆਂ ਸਭ ਨੂੰ ਦੇਵੇ। ਪਰ ਸਾਹਮਣੇ ਬਾਲ ਪਾਉਂਦੀ ਮੁੰਡਾ ਪੀਰਾਂ ਬੰਦੜਾ ਕਦੇ ਚੋਪਰ ਫੇਰ ਕਦੇ ਬਾਲ ਪਾਉਂਦੇ ਪਿਆਰ ਹੈ ਇਧਰਲੇ ਪਾਸੇ, ਪਰ ਬਾਲ ਜਿਹੜੀ ਵੇਖਾਂਗੇ ਮੈਨੂੰ ਨਵਾਂ ਵਾਇਰ ਦੇ ਇਸ਼ਾਰੇ ਹੋ ਗਏ ਹੈ। ਕੀ ਗੱਲ ਹੈ ਉਹੀ ਤਾਂ ਕਹੀ ਜਾਂਦੀ ਉਹਨਾਂ ਨੂੰ ਕਿੰਨਾ ਪਤਾ ਸਿੱਧੂਆ ਗਰਮ ਕਿਉਂ ਹੋਇਆ ਫਿਰਦਾ ਹੈ ਸਾਹਮਣੇ ਤਾਂ ਖੜ ਜਾ ਪਾਣੀ ਪਿਓ ਯਾਰ ਸਿੱਧੂ ਨੂੰ ਤਿਆਰੀਆਂ ਲੱਗਣਾ ਮੈਦਾਨ ਵਿੱਚ ਜੋਰ ਚੋਟੀ ਅੱਧੀ ਦਾ ਬੰਦਾ ਕੌਡੀ ਤੋਂ ਜਿਹਨੂੰ ਲੱਗੀ ਦਾ ਵੱਡੀ ਖੇਡਦਾ ਇਸ਼ਕ ਲੱਗਣਾ। ਉਧਰ ਕਹਿੰਦਾ ਗੰਜੂ ਕਿਆ ਕਹਿੰਦਾ ਹੈ, ਗੰਜੂ ਕਹਿੰਦਾ ਵੀ 120 ਸੱਤ ਓਵਰ ਹੋ ਗਏ 42 ਬਾਲਾਂ 20 ਛੱਕੇ ਇਹਦੂ ਪਹਿਲਾਂ ਵੀਰਾਂ ਵੱਡੀ ਖਾਈ ਬੈਠੀ ਹੈ। ਇੱਕ ਮਨਜੋਤ ਉਹਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਇੱਕ ਮਨਜੋਤ ਦਾ, ਸਾਡੇ ਸੁਖਮਨ ਜਟਾਣੇ ਦਾ ਰਾਣੇ ਮੀਰਪੁਰੀਏ ਦਾ ਸਨਮਾਨ, ਸਾਡਾ ਨਿੱਕਾ ਭਰਾ ਸਹਿਜ ਸਿੱਧੂ ਉਹਦੇ ਵੱਲੋਂ ਕੀਤਾ ਜਾਣਾ ਹੈ। ਸਨੀ ਗੱਲ ਨਹੀਂ ਬਣੀ, ਸਨੀ ਗੱਲ ਨਹੀਂ ਬਣੀ, ਸਨੀ ਗੱਲ ਨਹੀਂ ਬਣੀ, ਸਣੀ ਗੱਲ ਨਹੀਂ ਬਣੀ, ਚੜ੍ਹਾਈ ਆ ਪੂਰੀ ਕਦੇ ਗੱਲ ਲੱਗੀ ਪਈ ਆ ਟਿਕਾਣੇ ਬਾਲ ਪਾਉਣ ਲਈ ਮੁੰਡਾ ਕਹਿੰਦੇ ਵੀਰਾਂ ਪਤੀ ਦੀ ਧਰਤੀ ਦਾ ਫੇਰ ਤਿਆਰ ਹੈ ਇਧਰਲੇ ਪਾਸੇ ਵੇਖਾਂਗੇ ਗਰਾਊਂਡ ਦੇ ਵਿੱਚ ਮੇਰੇ ਵੀਰੋ ਰੰਮੀ ਕੋਈ ਗੱਤ ਨਹੀਂ ਛੱਡੀ, ਰੰਮੀ ਨੇ ਕੋਈ ਗੱਤ ਨਹੀਂ ਛੱਡੀ, ਮਾਖੇ ਦੇ ਵੀ ਧਰਤੀ ਦੁਨੀਆਂ ਦੇ ਕਹਿੰਦੇ ਟੋਪ ਕ੍ਰਿਕਟ ਖਿਡਾਰੀਆਂ ਦੇ ਵਿੱਚ ਨਾਮ ਦਰਜ ਹੈ ਰੰਮੀ ਦਾ, ਇੱਕ ਇਹ ਇੱਕ ਗੋਰਾ ਰੋੜੀ ਇੱਕ ਹੈਪੀ ਮੀਰਪੁਰੀਆ ਮਾਰੀ ਸੀ ਨਾ ਜਾਣ ਦੇ
ਲੱਗਿਆ ਪਿੱਛਾ ਬੋਲਦੇ ਕੁਝ ਬਾਲਾਂ ਪੈ ਗਈਆਂ ਕੁਝ ਕਿਹੜੀਆਂ ਬਾਲਾਂ ਬਾਕੀ ਨੇ
ਮਨੀਸ਼ ਕੁਮਾਰ ਗਾਲਾਂ ਨੇ ਦੇਸ਼ ਦਾ, ਮੈਂ ਤੈਨੂੰ ਬਲੌਕ ਕਰ ਦੂ, ਕਿਉਂ ਲੜੀ ਜਾਂਦੇ ਲੱਭਣ ਪਿੰਡ ਮੇਰੇ ਦੀਆਂ ਗਲੀਆਂ ਵੀ ਪਿੰਡ ਸਾਰਾ ਨੱਚਦਾ ਸੀ ਲਿਆਉਂਦੇ ਜਦੋਂ ਕਿਸੇ ਨੂੰ ਵਿਆਹ ਕੇ ਵੇਲ ਕਰਾਉਂਦੇ ਤੇ ਚਾਰਾਂ ਤੋਂ ਪਿੰਡ ਘਰ ਦੀ ਦਾ ਲਾ ਕੇ ਮੋਟੇ ਯਾਰ ਬਸ ਚੱਲ ਬਸ ਬਣ ਗਈਆਂ, ਬਥੇਰੀਆਂ ਬਣ ਗਈਆਂ ਆਪਣੇ ਸਮੇਂ ਬੜੀ ਤਗੜੀ ਕਬੱਡੀ ਖੇਡੀ ਹੈ, ਬਹੁਤ ਵੱਡਾ ਧੰਨਵਾਦ ਕਰਦੇ ਹਾਂ ਸਰਦਾਰ ਮੋਚਾ ਸਿੰਘ ਜੀ ਮਾਸਟਰ ਜੀ, ਬਹੁਤ ਵੱਡਾ ਧੰਨਵਾਦ। ਚਰਚੇ
ਅੱਠ ਵਰਗੇ ਸਰਦਾਰ ਗੁਰਵਿੰਦਰ ਸਿੰਘ ਨੰਬਰ 400 ਬੈਠੇ ਹੈ, 128 ਬੱਤੀ ਹੋਏ 36 ਬਣਾਉਣੇ ਆ ਬਈ 104 ਰਹਿ ਗਏ, 31 ਬੱਤੀ ਹੋ ਗਏ
ਅੱਖਾਂ ਰੋਂਦੀਆਂ ਤੇਰੇ ਹੱਸਦੇ ਜਿਹੜੇ ਛੁੱਟ ਕੇ ਗਏ ਆ ਅੱਜ ਵੀ ਲੱਖੀ ਦੇ ਦਿਲ ਵਿੱਚ ਵੱਸਦੇ ਆ, ਜਿਹੜੇ ਛੱਡ ਕੇ ਗਏ ਆ ਅੱਜ ਵੀ ਨਹਿਰੇ ਵਾਲੇ ਦੇ ਦਿਲ ਵਿੱਚ ਵੱਸਦੇ ਆ। ਮੱਥਾ ਲਾ ਕੇ ਅੱਗ
ਪਾਣੀ ਸ਼ੂਰਨਾ ਦਾ ਜਾਇਆਗਾ ਦਿਲ ਮੇਰੇ ਰਹਿਣ ਵਾਲੇ ਸਭ ਜਾਣਦੇ ਬੰਦਿਆਂ ਨੂੰ 45 ਇੱਕ ਦੀ ਜ਼ਰੂਰਤ ਨਾਲ ਚਿੱਟੀਆਂ ਨੀ ਜੁੱਤੀਆਂ ਤੇ ਸਹਾਇਆ ਯਾਰ ਨੇ ਚਿੱਟੀਆਂ ਨੀ ਜੁੱਤੀਆਂ ਕਿੰਨੇ ਬਣ ਗਏ ਬਈ 45 ਬਣ ਗਏ 137 ਬਣਾਉਣੇ ਆ ਤੇ ਕੁੱਲ ਬਣਾ ਕੇ ਕਹਿੰਦੇ 96 ਰਹਿ ਗਏ ਕੁੱਲ ਬਣਾ ਕੇ ਆ 96 ਰਹਿ ਗਏ ਵੀ ਭੱਜੇ ਜਾਂਦੇ ਘੋੜੇ ਦੀ ਨੀ ਠਾਕ ਫੜੀ ਨੀ ਈਰਖਾਨਾ ਕਰੋ ਯਾਰੋ ਕਦੇ ਗੁੱਡੀ ਚੜੀ ਨੀ ਜਿਦੋਂ ਸਿੱਖੇ ਹੋਈਏ ਪਾਰਸਾ ਫੜ ਕੇ ਉਂਗਲ ਉਸਤਾਦ ਵੱਲ ਕਦੇ ਨੀ ਉਂਗਲ ਕਰੀ ਦੀ ਉਸਤਾਦ ਵੱਲ ਕਦੇ ਨੀ ਉਂਗਲ ਕਰੀ ਦੀ ਉਸਤਾਦਾਂ ਨੂੰ ਮੱਤਾਂ ਨਹੀਂ ਦੇਣ ਦੀਆਂ ਮੇਰੇ ਵੀਰੋ ਜੇ ਚੇ ਕਰਦਾ ਸਣੀ ਸ਼ਾਇਦ ਪਹਿਲੇ ਸੁਪਨ 1100 ਤੇ 1100 ਮੱਲ ਬਣਿਆ 2200 ਆ ਹੋਵੇਗਾ ਮੇਰੇ ਵੀਰੋ ਜੇ ਚੇਂਜ ਹੁੰਦੇ ਆ ਤੇ ਗੱਲ ਪੱਤੇ ਪੱਤਰ ਦੀ ਹੋਣੀ ਹੈ ਤੇ ਮੈਂ ਕਹਿੰਦਾ ਆ ਦੁੱਖ ਟੁੱਟ ਗਏ ਦੁੱਖ ਟੁੱਟ ਗਏ ਜਿੰਦਰਾ ਦੁੱਖ ਟੁੱਟ ਗਏ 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 ਅੱਜ ਕੱਲ੍ਹ ਸਾਨੂੰ ਦੱਸਣ ਲੱਗੇ ਨੇ ਤੂੰ ਆਖਣ ਲੱਗੇ ਜਿਹੜਾ ਜੀ ਜੀ ਕੇ
ਇੱਥੇ ਕਮਾਈਆਂ ਚ ਬਰਕਤ ਪਾਉਂਦਾ ਰਹੇ, ਇੱਥੇ ਦਾਨ ਪੁੰਨ ਕਰਦੇ ਰਹੋ, ਇੱਥੇ ਖੇਡਾਂ ਦੇ ਪੈਸੇ ਲੱਗਦੇ ਰਹਿਣ। ਇੱਥੇ ਦੁਨੀਆ ਕਹਿੰਦੇ ਝਨੀਲ ਪਿੰਡ ਦੇ ਵਿੱਚ ਮੇਲੇ ਖੇਡਾਂ ਦੇ ਲਈ ਆਉਂਦੀ ਰਹੇ। ਗੱਡੀ ਤੇ ਗੱਡੀ ਹੈ ਚਾਹੇ ਛੋਟੀ ਹੈ ਚਾਹੇ ਛੋਟੀ ਹੈ ਵੱਡੀ ਗੱਡੀ।
ਕੋਈ ਨੀ ਖੱਡੋ ਖੱਡੋ
ਕੋਈ ਨੀ ਪਕੜਾ ਪਕੜਾ ਕੌਣ ਕਰ ਬਾਕੀ ਰਹਿ ਗਏ ਐਨ ਸਿਆਣਾ ਦੇ ਕਿੱਟੂ ਆ ਸਾਰਿਆਂ ਦਾ ਅੱਜ ਪਹਿਲਾਂ ਸਾਹਮਣੇ ਖੇਡਦੀ ਟੀਮ ਹੈ ਨਾ ਵੀ ਸਾਹਮਣੇ ਜਾਂ ਸ਼ੰਕਰ ਇਹਨੇ ਗਲਤੀ ਮੇਰਾ ਵੀ ਕੀਤੀ ਸੀਗੀ ਤੇ ਮੈਨੂੰ ਇਹਨਾਂ ਵੀ ਪਹੁੰਚ ਗਏ ਹੋਣਗੇ ਹਾਂ ਕੱਪੜ ਧੂਹੀ ਜੀ ਤੇ ਲੱਕੀ ਲਹਿਰਾ ਜੀ ਉਹਨਾਂ ਦਾ ਸਨਮਾਨ ਜਿਹੜਾ ਕਿਤੇ ਕੀਤਾ ਜਾ ਰਿਹਾ ਹੈ ਇਹ ਬਿੱਲੇ ਦੀਆਂ ਡਿਊਟੀਆਂ ਨੇ ਬਿੱਲਾ ਸਾਡਾ ਵੀਰ ਹੈ ਤੇ ਚਰਚੇ ਹੋਣਗੇ ਦੁਬਾਰਾ ਫਿਰ ਵੀ ਥੋੜੇ ਦਿਨਾਂ ਤੱਕ ਇੱਕ ਟਰੈਕ ਆਉਣਾ ਲੱਗ ਜਾਊਗਾ ਟਿਕਾਣੇ ਦੋ ਚਾਰ ਤਾਂ ਥੋੜੀਆਂ ਗੱਲਾਂ ਬਾਕੀ ਤੇ ਸ਼ੁਕਰਾਈ ਹੈ ਨਵੀਂ ਚਲਾਓ ਮੈਂ ਤੇਰੇ ਨੂੰ ਲੱਕੀ ਲਹਿਰਾ ਜਿਹੜਾ ਸਨਮਾਨ ਜਿਹੜਾ ਹੈ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਕਿਤੇ ਕੀਤਾ ਜਾ ਰਿਹਾ ਹੈ ਸਮਾਰ ਕੇ ਤਾਂ ਕੱਢਦੇ ਜੇ ਕੱਢਣ ਹੀ ਲੱਗਿਆ ਸੀ ਧੂਰੀ ਦਾ ਵੱਡਾ ਸਨਮਾਨ ਸੁਣੇ ਤਾਂ ਸਹੀ ਹੌਲੀ ਹੀ ਦੇਦੀ ਮੈਂ ਗਾਲ ਕੱਢਣ ਤਾਂ ਲੱਗੇ ਸਮਾਰ ਕੇ ਤਾਂ ਕੱਢਦੇ ਆਪਦਾ ਤਾਂ ਸਵਾਦ ਪੂਰਾ ਕਰ ਲੱਗਿਆ ਚੱਲਦਾ ਮੈਚ ਤਕਰੀਬਨ ਜਿਹੜਾ ਵੀਰਪੁਰ ਵਾਲੇ ਪਾਸੇ ਨੂੰ ਵੱਧ ਝਟਕਾ ਮੈਚ ਦਾ ਉਧਰ ਉਸਤਾਦ ਲੱਕੀ ਲਹਿਰਾ ਜੀ ਦਾ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਹੈ ਸਾਡੀ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡਾ ਧੰਨਵਾਦ ਅਗਸਤ ਨੂੰ ਜ਼ਰੂਰ ਨਾਲਾਂ ਦੇ ਵਿੱਚ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ ਚੋਟੀ ਦੀਆਂ ਜਿਹੜੀਆਂ ਛੇ ਟੀਮਾਂ ਸੱਦੇ ਪੱਤਰ ਵਾਲੀਆਂ ਖੇਡਣੀਆਂ ਮੇਰੇ ਮਿੱਤਰੋ ਨਾਲਾਂ ਦੀ ਧਰਤੀ ਪਿਆਰੀ ਸ਼ਾਹਕੋਟ ਸਭ ਨੂੰ ਖੁੱਲ੍ਹੇ ਸੱਦੇ ਦੇ ਰਿਹਾ ਇੱਕ ਹੋਰ ਵਿਕਟ ਜਿਹੜੀ ਆਊਟ ਹੋ ਚੁੱਕੀ ਹੈ ਬਈ ਆਪਾਂ ਜਲਦੀ ਕਰਾ ਦਈਏ ਮੈਂ ਅੱਜ ਤਕਰੀਬਨ ਸਮਾਪਤ ਮੀਰਪੁਰ ਸਟੇਜ ਕਰਦੇ